हम ना सकत कर सिफत तुम्हारी, आपल हो तुम कथा सुधारी। सतनाम श्री वाहे गुरु साहिब जी। दोहरा इत सतगुर एह बिद करी, निकसे मंदिर छोर। उतलस कर सब चुक परयो, जंग लोह गढ़ कोर। वाहिगुरु जी का खालसा, वाहिगुरु जी की फतेह। परम सन्मान जो गुरु की साजी नवाजी गुरु खालसा साध संगत जीओ, सतगुरु साहब जी की पवित्र पावन हजूरी संध्या दे दीवाना दियाँ हाजरियां भर के आप जी ने अमृतमई गुरबाणी दे पाठ कीर्तन श्रवण किए हैं। आओ हुण छेवें पातशाह महाराज के चरणों में सुरती जोड़िए। जिस वेले साध संगत जी सतगुरु जी ने अपना परिवार श्री रामसर वल तोरिया, सारे परिवार के जी माता दमोदरी, माता नानकी, माता मां देवी जी और शहर के गुरसिख परिवार, बीबिया बच्चे बुढ़े रामसर कट्ठे हो गए। छेवें पातशाह तैयार हो के श्री दरबार साहब तो रात का कोई डेढ़ पै रहिंदा सी रामसर पहुँचे हैं, तो उत्थे जा के परिवार की संभाल की है, सारयां दी खबरसार लई है। पता लगा कि बीबी बीरो जिहदा विआह है वह नहीं आई, वह पिछे रह गई। सो उन्हूं लैण वास्ते संघे परोत नूं ते भाई बाबक नूं भेजिया। इधर फौजां नूं जंग की तैयारी करन दा हुक्म दिता है। उत्थों अगली कथा आरंभ हो रही है। प्रेम नाल सरवण करिए, प्यार सहित आखिए, सतनाम श्री वाहे गुरु साहिब जी, सतनाम श्री वाहे गुरु साहिब जी। दोहरा इत सतगुर एह बिद करी। इधर सतगुरु जी ने इस तरह तैयारी की, परिवार की संभाल की है। निकसे मंदिर छोर, अपने महलां विचों सारे फौजां परिवार समेत महाराज निकले हैं बाहर। उत लश्कर सब झुक परियो, उधर साध संगत जी दुश्मन की फौज जोर पा गई है। किला लोहगढ़ साहब 25 सिख सन, उन्होंने बड़ी बहादुरी नाल मुकाबला किया, पर 7000 बंदे दे सामने 25 सिख किन्ना चिर ठहर सकते सन। सो बड़ी बहादुरी नाल लड़ के वह शहीद हो गए हैं। जंग लोहगढ़ घोर, लोहगढ़ साहब के मैदान में बड़ा घोर घमसान का जंग मचिया है। चौपाई शलख तुफंगन ब्रिंद चलाई, बहुत सारियां गोलियां तीर चल रहे ने, तोपां चल रही ने, मैदाने जंग विच गह गच लड़ाई हो रही है। बीच लोहगढ़ मार मचाई, लोहगढ़ साहब च बड़ी मार मची है। सूरमिया ने बड़ी बहादुरी नाल फौजां दा मुकाबला किया है। इत्त घेर लीन जब गढ़े, इस तरह जदों सारे पास्यों 25 सिख घेरे च आ गए हैं, क्योंकि वह किला जिहड़ा लोहगढ़ है कोई बहुत वड्डा किला नहीं सी, कच्ची दीवार कोई 5-7 फुट उच्ची मिट्टी की बनाई हुई सी, कुछ लकड़ां दे छापे लाए हुए सन, ते उस दीवार दे उत्ते ही लकड़ दी तोप रखी हुई सी। इस तरह ये जंग सिख कर रहे सन। दारण जंग मचियो रिस बाडे, बड़ा भयानक युद्ध मच गया है। सूरमे वीर रस विच आ के लड़ रहे हैं दोवां पासियां तो। अल्प पीत चौह दिशे मह ताहे, छोटी कंध सीगी चारे पासे कीती वलगण कीती हुई सी, जिहदे मोर्चे च सिंह गोली चलांदे सन। ओटा हित बचाव कुछ नाही, कोई बहुता वड्डा ओटा नहीं सी बचा दे वास्ते, अपनी सेफ्टी वास्ते। केतक चिर सो लड़े जुझारे, ओ सूर में किन्ना क चिर लड़दे रहे बड़ी बहादुरी नाल, लगभग पैर डेढ़ पैर उन्होंने मुकाबला किया। जिहड़े 25 सिख किला लोहगढ़ साहब दे मोर्चे विच सन, नेरे टुकली नस सब मारे, हौले हौले दुश्मन नेड़े आ गया। 7000 फौज दे सामने 25 सिख किन्ना च लड़ सकते सी, हौले हौले पुरजा पुरजा कट मरे, कबू न छड़े खेत दे माह वाक अनुसार, ए गुरु के लाल शहीदियां पा गए। अंत समय कर वार प्रहार है, जदों बंदूकां विचों गोलियां मुक गईयां, पत्थियां चों तीर मुक गए, तां दुश्मन बहुत नेड़े आ गया, हथों हथ दी लड़ाई हो गई।
ਹੱਥੋਂ ਹੱਥੀ ਲੜਾਈ ਚ ਤਲਵਾਰਾਂ ਢਾਲਾਂ ਚੱਲਣ ਲੱਗ ਪਈਆਂ। ਹਤੇ ਅਨੇਕ ਕਹਾਂ ਲਗ ਮਾਰੇ, ਕਹਿੰਦੇ ਬਹੁਤ ਮੈਰੀਆਂ ਨੂੰ ਮਾਰਿਆ, ਕੱਲੇ ਕੱਲੇ ਸਿੱਖ ਨੇ ਪੰਜਾਂ ਪੰਜਾਂ ਸੱਤਾਂ ਸੱਤਾਂ ਦਸਾਂ ਦਸਾਂ ਦੇ ਸਿਰ ਲਾਏ, ਕਿੰਨਿਆਂ ਕੁ ਨੂੰ ਮਾਰ ਸਕਦੇ ਸੀ, ਅਖੀਰ ਸ਼ਹੀਦ ਹੋ ਗਏ। ਗਿਰੇ ਜੂਝ ਕਰ ਜੰਗ ਮਝਾਰਾ, ਇਹ 25 ਸਿੱਖ ਗੁਰੂ ਕੇ ਲਾਲ ਕਿਲ੍ਹਾ ਲੋਹਗੜ੍ਹ ਸਾਹਿਬ ਵਿੱਚ ਸਾਧ ਸੰਗਤ ਜੀ ਜੰਗ ਦੇ ਮੈਦਾਨ 'ਚ ਜੂਝ ਕੇ ਧਰਤੀ 'ਤੇ ਡਿੱਗੇ ਹਨ। ਪੁਰਜਾ ਪੁਰਜਾ ਸਰੀਰ ਦਾ ਕੱਟਿਆ ਗਿਆ, ਪਰ ਪੈਰ ਪਿੱਛੇ ਨਹੀਂ ਕੀਤਾ। ਇਮ ਜਬ ਲੜਤ ਲੋਹਗੜ੍ਹ ਮਾਰਾ, ਇਸ ਤਰ੍ਹਾਂ ਜਦੋਂ ਵੈਰੀਆਂ ਨੇ ਲੋਹਗੜ੍ਹ ਕਿਲ੍ਹਾ ਫਤਿਹ ਕਰ ਲਿਆ, ਗੁਰੂ ਕੇ ਸਾਰੇ ਸਿੱਖ ਸ਼ਹੀਦ ਕਰ ਦਿੱਤੇ। ਅਧਿਕ ਅੰਧੇਰਾ ਦ੍ਰਿਸ਼ਟ ਨਾ ਪਰੈ, ਬੜਾ ਹਨੇਰਾ ਸੀ ਸਾਧ ਸੰਗਤ ਜੀ, ਹਨੇਰੀ ਰਾਤ ਸੀ ਅਤੇ ਹੱਥ ਨੂੰ ਹੱਥ ਨਹੀਂ ਸੀ ਸੁੱਝਦਾ, ਦਿਸਦਾ ਕੁਛ ਵੀ ਨਹੀਂ ਸੀ ਵੀ ਅੱਗੇ ਕੌਣ ਹੈ ਹੁਣ। ਜਾਣਿਓ ਇਹਾਂ ਨਾ ਕੋ ਅਬ ਅਰੈ, ਜਦੋਂ ਤੁਰਕਾਂ ਨੇ ਜਾਣ ਲਿਆ ਵੀ ਇੱਥੇ ਹੁਣ ਲੜਨ ਵਾਲਾ ਕੋਈ ਰਿਹਾ ਹੀ ਨਹੀਂ, ਕੋਈ ਗੋਲੀ ਨਹੀਂ ਆ ਰਹੀ, ਕੋਈ ਤੀਰ ਨਹੀਂ ਆ ਰਿਹਾ, ਕੋਈ ਤਲਵਾਰ ਦਾ ਵਾਰ ਵੀ ਸਾਡੇ 'ਤੇ ਨਹੀਂ ਕਰ ਰਿਹਾ, ਇਹਦਾ ਮਤਲਬ ਹੈ ਵੀ ਇਹ ਜਿੰਨੇ ਸਿੱਖ ਇੱਥੇ ਸੀ ਸਾਰੇ ਮਾਰੇ ਗਏ ਨੇ, ਸਤਿਗੁਰ ਕੇ ਮਹਿਲਨ ਕੋ ਗਏ। ਫਿਰ ਇਹਨਾਂ ਨੇ ਸਾਧ ਸੰਗਤ ਜੀ ਮੂੰਹ ਅੱਗੇ ਕੀਤਾ, ਅੱਗੇ ਗੁਰੂ ਸਾਹਿਬ ਦੇ ਮਹਿਲ ਹਨ, ਗੁਰੂ ਹਰਗੋਬਿੰਦ ਸਾਹਿਬ ਦਾ ਘਰ ਹੈ, ਉੱਧਰ ਚਲੇ ਗਏ ਤੁਰਕ। ਕਿਤਕ ਸੁਦਾਸਰ ਦਿਸ ਕੋ ਆਏ, ਤੇ ਕੁਝ ਸਿਪਾਹੀ ਸ੍ਰੀ ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਵੱਲ ਚਲੇ ਗਏ। ਸੁਨੋ ਹੇਰ ਪ੍ਰਵੇਸ਼ੇ ਜਾਈ, ਗੁਰੂ ਕੇ ਮਹਿਲਾਂ ਨੂੰ ਖਾਲੀ ਪਿਆਂ ਵੇਖ ਕੇ ਮਹਿਲਾਂ 'ਚ ਵੜ ਗਏ ਹਨ ਸਿਪਾਹੀ। ਕੋਸ਼ਟ ਭਰੇ ਭਰੇ ਜੋ ਮਿਠਾਈ, ਸਾਧ ਸੰਗਤ ਜੀ ਬੀਬੀ ਬੀਰੋ ਦੇ ਵਿਆਹ ਵਾਸਤੇ ਜਿਹੜੀਆਂ ਮਠਿਆਈਆਂ ਬਣੀਆਂ ਸੀ ਉਹਨਾਂ ਦੇ ਕੋਠੇ ਭਰੇ ਪਏ ਸਨ। ਉਹ ਜਿਹੜੀ ਮਾਤਾ ਦਮੋਦਰੀ ਨੇ ਮਠਿਆਈ ਬਣਵਾਈ ਸੀ ਨਾ ਬਰਾਤ ਵਾਸਤੇ, ਅਤੇ ਸਤਿਗੁਰਾਂ ਦਾ ਬਚਨ ਹੋ ਗਿਆ ਸੀ ਵੀ ਸਿੱਖਾਂ ਨੂੰ ਮਠਿਆਈ ਨਹੀਂ ਛਕਣ ਦਿੱਤੀ, ਤੁਰਕ ਖਾਣਗੇ, ਉਹ ਬਚਨ ਪੂਰਾ ਹੋਣ ਲੱਗਾ। ਕਹਿੰਦੇ ਕੋਠੇ ਮਠਿਆਈ ਦੇ ਭਰੇ ਪਏ ਹਨ ਜਿਹੜੇ, ਉੱਤੇ ਛੁਡਾਤੁਰ ਤੁਰਕ ਘਨੇਰੇ, ਕਹਿੰਦੇ ਤੁਰਕਾਂ ਨੂੰ ਵੀ ਭੁੱਖ ਲੱਗੀ ਹੋਈ ਸੀ, ਉਹ ਵੀ ਬੜੀ ਦੂਰੋਂ ਲਾਹੌਰੋਂ ਚੱਲ ਕੇ ਆਏ ਸਨ। ਲਵਪੁਰ ਅਚਿਓ ਚੜੇ ਜਿਸ ਬੇਰੇ, ਜਦੋਂ ਤੁਰਕ ਲਾਹੌਰ ਤੋਂ ਚੜੇ ਸੀ ਉੱਥੇ ਖਾਣਾ ਖਾ ਕੇ ਚੜੇ ਸੀਗੇ, ਵਾਹੋ ਦਾਈ ਦੌੜੇ ਆਏ ਲਗਾਤਾਰ, ਅੱਧੀ ਰਾਤ ਨੂੰ ਇੱਥੇ ਆ ਪਹੁੰਚੇ। ਜਦੋਂ ਗੁਰੂ ਕੇ ਮਹਿਲਾਂ 'ਚ ਵੜੇ ਨੇ ਤੇ ਉਹ ਆਪਣੀ ਭੁੱਖ ਕੱਢ ਰਹੇ ਨੇ, ਗੁਰੂ ਘਰ 'ਚ ਬਣੇ ਹੋਏ ਮਠਿਆਈਆਂ ਅਤੇ ਪਕਵਾਨ ਖਾਣ ਲੱਗੇ ਨੇ। ਲੈ ਲੈ ਕਰਤ ਵਿਸ਼ਾਲ ਪਕਵਾਨ, ਕਹਿੰਦੇ ਵੱਡੇ ਵੱਡੇ ਕੜਾਹੇ ਭਰੇ ਹੋਏ, ਟੋਕਰੇ ਭਰੇ ਹੋਏ ਮਠਿਆਈਆਂ ਦੇ, ਬਾਲੂ ਸ਼ਾਹੀਆਂ ਹਨ, ਸ਼ੱਕਰ ਪਾਰੇ ਹਨ, ਲੱਡੂ ਹਨ, ਜਲੇਬੀਆਂ ਹਨ, ਔਰ ਬੜੇ ਬੜੇ ਸੋਹਣੇ ਪਕਵਾਨ ਮਾਤਾ ਜੀ ਨੇ ਬਣਵਾ ਕੇ ਰੱਖੇ ਸੀ ਬਰਾਤ ਦੀ ਸੇਵਾ ਲਈ। ਉਹ ਸੁੰਦਰ ਪਕਵਾਨ ਤੁਰਕ ਖਾਣ ਲੱਗ ਪਏ ਹਨ। ਦੇਖੋ ਗੁਰੂ ਦੇ ਬਚਨਾਂ ਦੀ ਕਲਾ ਹੈ ਸਾਧ ਸੰਗਤ ਜੀ, ਗੁਰੂ ਤੋਂ ਡਰਦੇ ਰਹਿਣਾ ਚਾਹੀਏ, ਪਤਾ ਨਹੀਂ ਕਿਹੜੇ ਰੰਗਾਂ 'ਚ ਵਰਤਾ ਦੇਵੇ ਖੇਡ। ਮਹਾਰਾਜ ਸਾਹਿਬ ਜੀ ਨੇ ਜਿਹੜੀ ਸੰਗਤ ਆਈ ਸੀ ਨਾ ਕਾਬਲ ਵੱਲੋਂ, ਤਾਰਾ ਚੰਦ ਬਖਤਮਾਲ ਲੈ ਕੇ ਆਏ ਸੀ, ਤਾਰਾ ਚੰਦ ਤਖਤਮਾਲ ਮਸੰਦ ਸੀਗੇ, ਕਾਬਲ ਕੰਧਾਰ ਗਜਨੀ ਬਲਖ ਬੁਖਾਰੇ ਦੇ ਇਲਾਕੇ ਦੀ ਸੰਗਤ ਨੂੰ ਲੈ ਕੇ ਆਏ ਸੀ। ਦੁਪਹਿਰਾ ਢਲ ਗਿਆ ਸੀ ਅਤੇ ਲੰਗਰ ਦੇ ਵਿੱਚ ਲੰਗਰ ਸਮਾਪਤ ਹੋ ਗਿਆ ਸੀ ਅਤੇ ਲੰਗਰ ਪੱਕਣ ਅਜੇ 2-2.5 ਘੰਟੇ 3 ਘੰਟੇ ਲੱਗਣੇ ਸੀ, ਰਹਿ ਰਾਸ ਦੇ ਪਾਠ ਵੇਲੇ ਲੰਗਰ ਵਰਤਣਾ ਸੀ। ਮਹਾਰਾਜ ਨੇ ਸੋਚਿਆ ਵੀ ਸੰਗਤ ਬੜੀ ਥੱਕੀ ਆਈ ਹੈ ਅਤੇ ਛਕਿਆ ਵੀ ਕੁਛ ਨਹੀਂ ਇਹਨਾਂ ਨੇ, ਅਤੇ ਸੇਵਾਦਾਰ ਭੇਜਿਆ ਵੀ ਘਰੋਂ ਜਾ ਕੇ 2-4 ਟੋਕਰੇ ਮਠਿਆਈ ਦੇ ਚੁੱਕ ਲਿਆਓ, ਸੰਗਤ ਨੂੰ ਛਕਾ ਦੇਈਏ। ਜਦੋਂ ਸਿੱਖ ਘਰ ਗਿਆ ਤਾਂ ਮਾਤਾ ਦਮੋਦਰੀ ਜੀ ਕਹਿੰਦੇ ਇਹ ਮਠਿਆਈ ਸੰਗਤ ਵਾਸਤੇ ਨਹੀਂ, ਇਹ ਤਾਂ ਮੇਰੀ ਬੇਟੀ ਦੇ ਵਿਆਹ 'ਤੇ ਬਰਾਤ ਨੇ ਖਾਣੀ। ਸਤਿਗੁਰਾਂ ਨੂੰ ਜਦੋਂ ਇਹ ਬਚਨ ਸਿੱਖਾਂ ਨੇ ਆ ਕੇ ਦੱਸਿਆ ਤਾਂ ਮਹਾਰਾਜ ਕਹਿੰਦੇ ਜਿਹੜੀ ਮਠਿਆਈ ਮੇਰੇ ਸਿੱਖਾਂ ਨੇ ਨਹੀਂ ਨਾ ਖਾਧੀ, ਇਹ ਤੁਰਕ ਖਾਣਗੇ, ਬਰਾਤੀਆਂ ਨੂੰ ਵੀ ਨਹੀਂ ਮਿਲਣੀ। ਉਹ ਬਚਨ ਚੱਲ ਗਿਆ, ਆਹ ਦੇਖੋ ਪੂਰਾ ਹੋ ਗਿਆ। ਅੱਧੀ ਰਾਤ ਨੂੰ ਤੁਰਕ ਆ ਪਏ ਨੇ, ਗੁਰੂ ਘਰ ਦੇ ਮਹਿਲਾਂ 'ਚ ਵੜ ਗਏ ਨੇ ਅਤੇ ਅੰਦਰ ਜਿੱਥੇ ਮਠਿਆਈਆਂ ਦੇ ਟੋਕਰੇ ਭਰੇ ਪਏ ਨੇ, ਤੁਰਕ ਲੁੱਟ ਕੇ ਖਾਣ ਲੱਗੇ ਨੇ। ਖਰਖਤ ਹੋਤ ਲੱਗੇ ਮਿਲਖਾਨ, ਭੁੱਖੇ ਸਨ, ਸਾਰਾ ਦਿਨ ਤੁਰ ਕੇ ਆਏ ਸੀ, ਖੁਸ਼ੀ ਖੁਸ਼ੀ ਗੁਰੂ ਘਰ ਦੀ ਮਠਿਆਈ ਤੁਰਕ ਖਾਣ ਲੱਗੇ ਨੇ। ਅਪਰਨ ਕੋ ਬੁਲਾਏ ਟਿਗਲੇਤ, ਆਪਣੇ ਸਾਥੀਆਂ ਨੂੰ ਆਵਾਜ਼ ਮਾਰ ਕੇ ਅੰਦਰ ਬੁਲਾਉਂਦੇ, ਆਓ ਬਈ
ਬੜੀ ਮਠਿਆਈ ਪਈ ਖਾਈਏ ਰਲ ਕੇ। ਖਾਣਾ ਖਾਓ ਆਪ ਤਹਿ ਦੇਤ, ਆਪਣੇ ਸਾਥੀਆਂ ਨੂੰ ਕਹਿੰਦੇ ਖਾਣਾ ਖਾਓ, ਵਧੀਆ ਪੱਕਿਆ ਵਧੀਆ ਪਕਵਾਨ ਬਣੇ ਹੋਏ ਨੇ, ਨਾਲਦਿਆਂ ਨੂੰ ਦਿੰਦੇ ਨੇ ਖਾਣ ਵਾਸਤੇ। ਗੁਰ ਨੇ ਇਹਾਂ ਭਾਜ ਕਰ ਗਇਓ, ਤੇ ਆਪਸ 'ਚ ਗੱਲਾਂ ਕਰਦੇ ਨੇ ਤੁਰਕ, ਕਹਿੰਦੇ ਗੁਰੂ ਭੱਜ ਗਿਆ, ਗੁਰੂ ਇੱਥੇ ਕੋਈ ਨਹੀਂ, ਆਹ ਗੁਰੂ ਦਾ ਘਰ ਹੈ, ਇਹ ਗੁਰੂ ਦੀ ਮਠਿਆਈ ਜਿਹੜੀ ਪਈ ਸੀ ਆਪਣੇ ਕਾਬੂ ਆ ਗਈ, ਗੁਰੂ ਸਾਨੂੰ ਵੇਖ ਕੇ ਦੌੜ ਗਿਆ ਹੈ। ਪਰਿਓ ਸਮਾਜ ਲੁੱਟਿਓ ਸਭ ਲਇਓ, ਆਹ ਸਾਰਾ ਘਰ ਬਾਰ ਹੁਣ ਆਪਾਂ ਲੁੱਟ ਲਈਏ, ਸਾਰਾ ਸਮਾਨ ਆਪਾਂ ਖੋਹ ਲਈਏ, ਚੁੱਕ ਲਓ ਜੋ ਚੁੱਕਣਾ, ਗੁਰੂ ਘਰ 'ਚ ਬੜਾ ਕੀਮਤੀ ਸਮਾਨ ਹੈ, ਇਹ ਸਾਰਾ ਹੁਣ ਆਪਣਾ ਹੀ ਹੈ। ਇਮ ਸਗਰੇ ਪੁਰ ਮਹਿ ਫਿਰ ਗਏ, ਇਸ ਤਰ੍ਹਾਂ ਸਾਰੇ ਨਗਰ ਦੇ ਵਿੱਚ ਲੋਕਾਂ ਦੇ ਘਰਾਂ 'ਚ ਵੀ ਜਾ ਕੇ ਲੁੱਟਮਾਰ ਮਚਾ ਦਿੱਤੀ ਤੁਰਕਾਂ ਨੇ। ਖੋਜਤ ਫਿਰ ਹੈ ਨਾ ਕਿਤ ਦ੍ਰਿਸ਼ਟੇ, ਤੇ ਲੱਭਦੇ ਫਿਰਦੇ ਵੀ ਕਿਤੇ ਗੁਰੂ ਹਰਗੋਬਿੰਦ ਸਾਹਿਬ ਲੱਭ ਜਾਣ, ਉਹਨਾਂ ਨੂੰ ਫੜ ਕੇ ਲੈ ਚੱਲੀਏ। ਧਰਿਓ ਹਰਖ ਤੁਰਕਾਂ ਬਿਨ ਲੜੇ, ਤੁਰਕ ਖੁਸ਼ ਵੀ ਬਣੇ ਨੇ, ਖੁਸ਼ ਇਸ ਕਰਕੇ ਨੇ ਵੀ ਲੜਾਈ ਤੋਂ ਬਿਨਾਂ ਹੀ ਮੈਦਾਨ ਸਾਫ਼ ਹੋ ਗਿਆ, ਜੇ ਗੁਰੂ ਕੇ ਨਾਲ ਲੜਾਈ ਹੁੰਦੀ ਬਹੁਤੀ ਵੱਡੀ ਤਾਂ ਫਿਰ ਸਾਡਾ ਨੁਕਸਾਨ ਜ਼ਿਆਦਾ ਹੋਣਾ ਸੀ, ਚਲੋ ਜਿਹੜੇ ਬੰਦੇ ਮਾਰੇ ਗਏ ਬਾਕੀ ਤਾਂ ਬਚ ਗਏ ਨਾ, ਇਸ ਕਰਕੇ ਤੁਰਕਾਂ ਨੂੰ ਹੈ ਵੀ ਅਸੀਂ ਬਿਨਾਂ ਲੜਿਆ ਹੀ ਜਿੱਤ ਗਏ ਹਾਂ। ਫਤਿਹ ਲਈ ਬਿਨ ਮਾਰੇ ਮਰੇ, ਬਿਨਾਂ ਮਾਰਿਆ ਹੀ ਗੁਰੂ ਮਾਰੇ ਗਏ, ਭਾਵ ਭੱਜ ਗਏ ਗੁਰੂ ਸਾਡੇ ਕੋਲੋਂ ਡਰ ਕੇ। ਇਮ ਨਹਿ ਜਾਣਤ ਮੂਰਖ ਕਾਚੇ, ਕਵੀ ਜੀ ਲਿਖਦੇ ਨੇ ਕਹਿੰਦੇ ਮੂਰਖਾਂ ਨੂੰ ਇਹ ਨਹੀਂ ਪਤਾ ਵੀ ਮੌਤ ਤਾਂ ਤੁਹਾਡੀ ਸਵੇਰੇ ਆਉਣੀ ਹੈ, ਅੱਜ ਦੀ ਰਾਤ ਜੋ ਮਰਜ਼ੀ ਖਾ ਲਓ ਪੀ ਲਓ, ਤੁਸੀਂ ਤਾਂ ਕਹਿੰਦੇ ਵੀ ਗੁਰੂ ਦਾ ਡੇਰਾ ਲੁੱਟ ਕੇ ਲੈ ਜਾਣਾ, ਤੁਹਾਡਾ ਤਾਂ ਆਪਣਾ ਆਪ ਇੱਥੇ ਰਹਿ ਜਾਣਾ, ਲੁੱਟ ਕੇ ਕੀ ਲੈ ਜਾਓਗੇ, ਜਿਹੜੇ ਸਰੀਰ ਤੁਸੀਂ ਲੈ ਕੇ ਆਇਓ ਇਹ ਵੀ ਤੁਹਾਡੇ ਵਾਪਸ ਨਹੀਂ ਜਾਣੇ। ਰਾਤ ਹੋਤ ਲਓ ਹਮ ਹੈ ਬਾਚੇ, ਕਵੀ ਜੀ ਕਹਿੰਦੇ ਇਹਨਾਂ ਨੂੰ ਵਿਚਾਰਿਆਂ ਨੂੰ ਇੰਨਾ ਪਤਾ ਨਹੀਂ ਵੀ ਅਸੀਂ ਤਾਂ ਅੱਜ ਦੀ ਰਾਤ ਹੀ ਦੁਨੀਆਂ ਦੇ ਪਰਾਹੁਣੇ ਹਾਂ, ਕੱਲ੍ਹ ਦੀ ਰਾਤ ਤੱਕ ਸਾਡੀਆਂ ਕਬਰਾਂ ਪੁੱਟੀਆਂ ਜਾਣੀਆਂ ਨੇ। ਹਾਂਜੀ, ਪਸਰੀ ਸੈਨ ਸੁਧਾ ਸਰ ਤੀਕਾ, ਸ੍ਰੀ ਅੰਮ੍ਰਿਤਸਰ ਸਾਹਿਬ, ਦਰਬਾਰ ਸਾਹਿਬ, ਕੌਲਸਰ ਸਾਹਿਬ ਅਤੇ ਗੁਰੂ ਕੇ ਮਹਿਲਾਂ ਤੱਕ ਸਾਰੀ ਥਾਂ 'ਤੇ ਫੌਜ ਨੇ ਘੇਰਾ ਪਾ ਲਿਆ, ਤੁਰਕਾਂ ਦੀ ਫੌਜ ਪਸਰ ਗਈ, ਘੋੜੇ ਤੁਰਕਾਂ ਦੇ ਫਿਰਨ ਲੱਗੇ। ਅੰਮ੍ਰਿਤ ਵੇਲੇ ਕੋਈ 2:30-3 ਵਜੇ ਦਾ 4 ਵਜੇ ਦਾ ਟਾਈਮ ਹੋ ਗਿਆ ਅਤੇ ਸਾਧ ਸੰਗਤ ਜੀ ਸ਼ਹਿਰ ਵਿੱਚ ਤੁਰਕਾਂ ਦੀ ਫੌਜ ਫਿਰਨ ਲੱਗੀ। ਫਿਰ ਹੈ ਤਿਮਰ ਮਹਿ ਦਿਖਤ ਨਾਨੀਕਾ, ਹਨੇਰੇ 'ਚ ਦਿਸਦਾ ਵੀ ਕੱਖ ਨਹੀਂ, ਹਨੇਰਾ ਬਹੁਤ ਹੈ, ਪਤਾ ਨਹੀਂ ਲੱਗਦਾ ਵੀ ਆਪਣਾ ਕੌਣ ਹੈ ਅਤੇ ਬੇਗਾਨਾ ਕੌਣ ਹੈ। ਹਨੇਰੀ ਰਾਤ ਉੱਤੋਂ ਘੋੜਿਆਂ ਦੇ ਖੁਰਾਂ ਨਾਲ ਧਰਤੀ ਉੱਡ ਕੇ ਅਸਮਾਨ ਨੂੰ ਚੜ੍ਹੀ ਹੋਈ, ਗਰਦ ਗੁਬਾਰ ਹੈ, ਰੌਲਾ ਰੱਪਾ ਹੈ, ਪਤਾ ਨਹੀਂ ਲੱਗਦਾ ਆਪਣਾ ਬੇਗਾਨਾ। ਭੂਲੇ ਵਿਚਰਤ ਉੱਚੇ ਬੋਲਤ, ਇੱਧਰ ਉੱਧਰ ਉੱਚੇ ਬੋਲ ਕੇ ਬੁਲਾਉਂਦੇ ਨੇ ਆਪਣੇ ਸਾਥੀਆਂ ਨੂੰ, ਕਿਸੇ ਦਾ ਨਾਂ ਲੈ ਕੇ ਵੀ ਅਬਦੁੱਲਾ ਕਿੱਥੇ ਹੈ, ਉਹ ਮੁਹੰਮਦ ਕਿੱਥੇ ਹੈ, ਉਹ ਕਰੀਮੂ ਕਿੱਥੇ ਹੈ, ਰਹੀਮੂ ਕਿੱਥੇ ਹੈ, ਇਉਂ ਆਵਾਜ਼ਾਂ ਮਾਰ ਕੇ ਨਾ ਇੱਕ ਦੂਜੀ ਨੂੰ ਬੁਲਾਉਂਦੇ ਨੇ। ਬੀਥਨ ਵਿਖੇ ਬ੍ਰਿੰਦ ਭੱਟ ਡੋਲਤ, ਗਲੀਆਂ 'ਚ ਸ੍ਰੀ ਅੰਮ੍ਰਿਤਸਰ ਦੀਆਂ 'ਚ ਇਹ ਤੁਰਕਾਂ ਦੀ ਫੌਜ ਦੌੜੀ ਫਿਰਦੀ ਹੈ, ਘੋੜੇ ਉਹਨਾਂ ਦੇ ਫਿਰਦੇ ਹਨ। ਇਤਨੇ ਮਹਿ ਦੋਨੋਂ ਗੁਰ ਸੂਰੇ, ਇਹਨੇ ਨੂੰ ਮਹਾਰਾਜ ਦੀ ਫੌਜ ਦੇ ਦੋਵੇਂ ਸੂਰਮੇ, ਭਾਈ ਬਾਬਕ ਜੀ ਜਿਹੜੇ ਹਰਿਮੰਦਰ ਸਾਹਿਬ ਦੇ ਕੀਰਤਨੀਏ ਵੀ ਸਨ, ਕੀਰਤਨ ਵੀ ਬੜਾ ਸੁਰੀਲਾ ਕਰਦੇ ਸੀ, ਅਤੇ ਬੰਦੂਕ ਵੀ ਸਾਧ ਸੰਗਤ ਜੀ ਉਹ ਹਨੇਰੇ ਵਿੱਚ ਗੋਲੀ ਮਾਰਨੀ ਜਾਣਦੇ ਸੀ, ਜਿਹਨੂੰ ਸ਼ਬਦ ਵੇਦੀ ਬਾਣ ਕਹਿੰਦੇ ਹੈ ਨਾ, ਜਿੱਥੋਂ ਆਵਾਜ਼ ਆਏ ਉੱਥੇ ਹੀ ਤੀਰ ਗੋਲੀ ਮਾਰ ਦੇਣੀ, ਦਿੱਖ ਨਿਸ਼ਾਨਾ ਆਵਾਜ਼ ਦੇ ਉੱਤੇ ਲਾ ਦੇਣਾ। ਇਹ ਭਾਈ ਬਾਬਕ ਜੀ ਕੋਲ ਵਿੱਦਿਆ ਸੀ, ਇਹ ਜਾਤ ਦੇ ਸਾਧ ਸੰਗਤ ਜੀ ਮਿਰਾਸ਼ੀ ਰਬਾਬੀ ਸਨ, ਭਾਈ ਸੱਦੇ ਬਲਵੰਡੇ ਤੋਂ ਬਾਅਦ ਸ੍ਰੀ ਦਰਬਾਰ ਸਾਹਿਬ ਦੇ ਮੁੱਖ ਕੀਰਤਨੀਏ ਹੋਏ ਨੇ। ਭਾਈ ਬਾਬਕ ਜੀ ਅਤੇ ਗੁਰੂ ਸਾਹਿਬ ਦੇ ਪੁਰੋਹਿਤ ਕੁੱਲ ਪੁਰੋਹਿਤ ਸੰਘਾ ਇਹ ਬ੍ਰਾਹਮਣ ਸਨ, ਇਹ ਬੜੇ ਸੂਰਮੇ ਸਨ, ਇਹਨਾਂ ਦੀਆਂ 3 ਪੀੜ੍ਹੀਆਂ ਨੇ ਮਹਾਰਾਜ ਦੇ ਘਰ 'ਚ ਫੌਜ ਦੀ ਵੀ ਸੇਵਾ ਕੀਤੀ ਹੈ ਅਤੇ ਪੁਰੋਹਤਾਚਾਰੀ ਵੀ ਕੀਤੀ ਹੈ। ਸੰਘਾ ਪੁਰੋਹਿਤ ਉਹਨਾਂ ਦੇ ਪੁੱਤਰ ਜਾਤੀ ਮਲਕ, ਅੱਗੇ ਉਹਨਾਂ ਦੇ ਫਿਰ ਭਾਈ ਗੰਗਾ ਰਾਮ ਪੰਡਿਤ ਜਿਹੜੇ ਭੰਗਾਣੀ ਦੇ ਜੰਗ ਵਿੱਚ ਲੜੇ ਹਨ। ਇਸ ਤਰ੍ਹਾਂ ਸਾਧ ਸੰਗਤ ਜੀ ਇਹ ਗੁਰੂ ਸਾਹਿਬ ਜੀ ਦੇ ਮਹਾਰਾਜ ਦੇ ਕੁੱਲ ਦੇ ਪੁਰੋਹਿਤ ਭਾਈ ਸੰਘਾ ਅਤੇ ਭਾਈ ਬਾਬਕ ਪਹੁੰਚ ਗਏ ਨੇ ਗੁਰੂ ਦੇ ਮਹਿਲਾਂ 'ਚ ਬੀਬੀ ਬੀਰੋ ਨੂੰ ਲੈਣ ਵਾਸਤੇ। ਬਾਬਕ ਅਰ ਸਿੰਘਾ ਰਸ ਪੂਰੇ, ਭਾਈ ਬਾਬਕ ਅਤੇ ਸਿੰਘਾ ਬੀਰ ਰਸ ਵਿੱਚ ਮਤੇ ਸੂਰਮੇ ਹਨ।
ਬੀਬੀ ਕੇਰ ਮਹਿਲ ਤਰ ਗਏ। ਜਿੱਥੇ ਬੀਬੀ ਬੀਰੋ ਦਾ ਘਰ ਮਹਿਲ ਸੀ, ਗੁਰੂ ਕੇ ਮਹਿਲਾਂ 'ਚ ਜਾ ਪਹੁੰਚੇ ਨੇ। ਜੋ ਸੋਚਤ ਬੈਠੀ ਦੁੱਖ ਮਏ, ਅੱਗੇ ਬੀਬੀ ਬੀਰੋ ਸੋਚਾਂ 'ਚ ਪਈ ਆ ਵੀ ਸਾਰਾ ਪਰਿਵਾਰ ਚਲਾ ਗਿਆ, ਮੈਂ ਇਕੱਲੀ ਰਹਿ ਗਈ ਘਰ, ਦੁਸ਼ਮਣ ਨੇ ਆਲੇ ਦੁਆਲੇ ਘੇਰਾ ਪਾ ਲਿਆ, ਮੇਰਾ ਕੀ ਬਣੇਗਾ। ਕੱਲੀ ਬੀਬੀ ਬੀਰੋ ਸੋਚਾਂ 'ਚ ਪਈ ਹੋਈ ਹੈ। ਬਹੁਵਿਧ ਚਿਤਵਤ ਹਿਰਦੇ ਵਿਚਾਰੀ, ਮਨ ਵਿੱਚ ਵਿਚਾਰਾਂ ਕਰਦੀ ਹੈ ਵੀ ਹੁਣ ਕੀ ਬਣੇਗਾ, ਸਤਿਗੁਰੂ ਨਾਨਕ ਦੇਵ ਜੀ ਸਹਾਇਤਾ ਕਰਨ ਤਾਂ ਇੱਥੋਂ ਨਿਕਲ ਸਕਦੀ ਹਾਂ। ਤਰੇ ਥਿਰੇ ਲੈ ਨਾਮ ਪੁਕਾਰੀ, ਅਤੇ ਭਾਈ ਸੰਘੇ ਪੁਰੋਹਿਤ ਨੇ ਥੱਲੇ ਖਲੋ ਕੇ ਨਾ ਆਵਾਜ਼ ਦਿੱਤੀ ਬੀਬੀ ਬੀਰੋ ਦਾ ਨਾਂ ਲੈ ਕੇ, ਆਵਹੁ ਸ਼ੀਘਰ ਗੁਰੂ ਸਿਮਰੰਤੇ, ਕਿ ਬੇਟਾ ਗੁਰੂ ਸਾਹਿਬ ਮਹਾਰਾਜ ਤੁਹਾਨੂੰ ਯਾਦ ਕਰ ਰਹੇ ਨੇ ਅਤੇ ਤੁਸੀਂ ਬਾਹਰ ਆ ਜਾਓ ਛੇਤੀ। ਕਿਉਂ ਕਰ ਬੈਠੀ ਹੋਏ ਨਿਚਿੰਤੇ, ਤੂੰ ਅੰਦਰ ਕਿਵੇਂ ਬੈਠੀ ਆ ਨਿਸ਼ਚਿੰਤ ਹੋ ਕੇ, ਸ੍ਰੀ ਅੰਮ੍ਰਿਤਸਰ ਨੂੰ ਘੇਰਾ ਪੈ ਗਿਆ, ਤੁਸੀਂ ਛੇਤੀ ਨਿਕਲੋ ਬਾਹਰ ਚੱਲੀਏ। ਨਹਿ ਪਤੇ ਆਵਤ ਪਤਾ ਨਾ ਪਾਵੈ, ਪਰ ਬੀਬੀ ਬੀਰੋ ਨੂੰ ਭਰੋਸਾ ਨਹੀਂ ਬਣਿਆ ਵੀ ਕੌਣ ਹੈ, ਕਿਉਂਕਿ ਦੁਸ਼ਮਣ ਦਾ ਘੇਰਾ ਪਿਆ ਹੋਇਆ, ਹਨੇਰੀ ਰਾਤ ਹੈ, ਆਪਣਾ ਬੰਦਾ ਕਿ ਬਗਾਨਾ, ਭਰੋਸਾ ਨਹੀਂ ਬਣਿਆ। ਸ਼ਤਰ ਸੈਨ ਨਹਿ ਗਹਿ ਲੈ ਜਾਵੇ, ਮਨ ਵਿੱਚ ਡਰ ਹੈ ਵੀ ਕਿਤੇ ਦੁਸ਼ਮਣ ਦੀ ਫੌਜ ਨਾ ਮੈਨੂੰ ਫੜ ਕੇ ਲੈ ਜਾਵੇ। ਹੋ ਤੁਮ ਕੌਣ ਬੂਝਣਾ ਕੀਨੀ, ਬੀਬੀ ਬੀਰੋ ਨੇ ਪੁੱਛਿਆ ਤੁਸੀਂ ਕੌਣ ਹੋ, ਜਿਨ੍ਹਾਂ ਨੇ ਮੈਨੂੰ ਆਵਾਜ਼ ਮਾਰੀ ਹੈ, ਕੌਣ ਹੋ ਤੁਸੀਂ? ਹਾਂਜੀ, ਜਬ ਲੋ ਨੀਕੇ ਲਿਓ ਨਾ ਚੀਨੀ, ਜਿੰਨਾ ਚਿਰ ਮੈਂ ਪਰਖ ਨਹੀਂ ਲੈਂਦੀ, ਪਛਾਣ ਨਹੀਂ ਲੈਂਦੀ ਵੀ ਤੁਸੀਂ ਸਾਡੇ ਫੌਜ ਦੇ ਬੰਦੇ ਹੋ ਕਿ ਦੁਸ਼ਮਣ ਦੀ ਫੌਜ ਦੇ ਬੰਦੇ ਹੋ, ਮੈਂ ਤੁਹਾਡੇ ਨਾਲ ਨਹੀਂ ਆ ਸਕਦੀ। ਹਾਂਜੀ, ਤਬ ਲੋ ਨਹੀਂ ਕਿ ਵਾਰ ਉਘਾਰੋ, ਮੈਂ ਉਹਨਾਂ ਚਿਰ ਬੂਹਾ ਨਹੀਂ ਖੋਲਾਂਗੀ, ਦਰਵਾਜ਼ਾ ਨਹੀਂ ਖੋਲਾਂਗੀ। ਬੈਠੀ ਇਹਾਂ ਪ੍ਰਾਣ ਹਨ ਡਾਰੋ, ਮੈਂ ਇੱਥੇ ਬੈਠੀ ਆਪਣੇ ਪ੍ਰਾਣ ਦੇ ਦਿਆਂਗੀ, ਪਰ ਦੁਸ਼ਮਣ ਦੇ ਹੱਥ ਆਪਣਾ ਆਪ ਵੈਰੀ ਦੇ ਹਵਾਲੇ ਨਹੀਂ ਕਰਾਂਗੀ। ਧੰਨ ਗੁਰੂ ਦੀਆਂ ਸਿੱਖ ਸਿਦਕੀ ਬੱਚੀਆਂ ਸਾਧ ਸੰਗਤ ਜੀ, ਇੱਕ 1947 ਦੇ ਵਿੱਚ ਪਾਕਿਸਤਾਨ ਦੇ ਵਿੱਚ, ਵੈਸੇ ਤਾਂ ਬਹੁਤ ਇੱਦਾਂ ਹੋਇਆ ਸੀ, ਇੱਕ ਫੋਟੋ ਦਾਸ ਨੇ ਵੇਖੀ ਹੈ, ਕਹੂਟੇ ਨਗਰ ਦੇ ਵਿੱਚ 130 ਬੀਬੀਆਂ, ਲਗਭਗ 123 ਬੀਬੀਆਂ ਖੂਹ ਵਿੱਚ ਛਾਲਾਂ ਮਾਰ ਕੇ ਸ਼ਹੀਦ ਹੋ ਗਈਆਂ, ਪਰ ਮੁਸਲਮਾਨਾਂ ਦੇ ਹੱਥ ਆਪਣੇ ਸਰੀਰ ਨੂੰ ਲੱਗਣ ਨਹੀਂ ਦਿੱਤੇ। ਇੱਦਾਂ ਬੀਬੀ ਬੀਰੋ ਜੀ ਧਰਮੀ ਹਨ, ਉਹ ਕਹਿੰਦੇ ਆਪਣੇ ਪ੍ਰਾਣ ਦੇ ਦਿਆਂਗੀ, ਪਰ ਮੈਂ ਦੁਸ਼ਮਣ ਦੇ ਹੱਥ ਆਪਣੇ ਪਵਿੱਤਰ ਸਰੀਰ ਨੂੰ ਛੂਹਣ ਨਹੀਂ ਦਿਆਂਗੀ। ਸਿੰਘੇ ਤਬਹਿ ਸਿਮਰਨੀ ਦੀਨ, ਭਾਈ ਸੰਘੇ ਪੁਰੋਹਿਤ ਨੇ ਅੱਗੇ ਵੱਧ ਕੇ ਗੁਰੂ ਸਾਹਿਬ 6ਵੇਂ ਪਾਤਸ਼ਾਹ ਦੇ ਹੱਥ ਦੀ ਮਾਲਾ, ਜਿਹੜੀ ਸਤਿਗੁਰੂ ਜੀ ਸਿਮਰਨੀ ਰੱਖਦੇ ਸੀ ਹੱਥ ਵਿੱਚ, ਬੜੀ ਪਵਿੱਤਰ ਮੁਕੱਦਸ, ਉਹ ਸਿਮਰਨਾ ਸਤਿਗੁਰਾਂ ਦਾ ਦਿੱਤਾ ਹੈ। ਇਹੋ ਗੁਰ ਕਰ ਕੀ ਲੇਵ ਹੋ ਚੀਨ, ਲੈ ਬੇਟਾ ਆ ਦੇਖ ਮਹਾਰਾਜ ਪਿਤਾ ਜੀ, ਤੁਹਾਡੇ ਸਤਿਗੁਰੂ 6ਵੇਂ ਪਾਤਸ਼ਾਹ ਨੇ ਆਪਣੇ ਹੱਥ ਦੀ ਨਿਸ਼ਾਨੀ ਭੇਜੀ ਸਾਨੂੰ ਦੇ ਕੇ। ਦੀਪਕ ਕੇ ਪ੍ਰਕਾਸ਼ ਨਿਹਾਰੀ, ਬੀਬੀ ਬੀਰੋ ਨੇ ਉਹ ਸਿਮਰਨੀ ਅੰਦਰ ਫੜ ਕੇ ਅਤੇ ਦੀਵੇ ਦੀ ਲੋ 'ਚ ਵੇਖੀ ਹੈ ਵੀ ਉਹੀ ਹੈ ਸਤਿਗੁਰਾਂ ਦੇ ਹੱਥ ਦੀ। ਭਈ ਹਿਰਦੇ ਮਹਿ ਆਨੰਦ ਭਾਰੀ, ਜਦੋਂ ਪਿਤਾ ਜੀ ਦੇ ਹੱਥ ਦੀ ਸਿਮਰਨੀ ਵੇਖੀ ਤਾਂ ਖੁਸ਼ ਹੋਈ ਵੀ ਚਲੋ ਸਾਡੀ ਫੌਜ ਦੇ ਸਿੱਖ ਸਾਨੂੰ ਲੈਣ ਆ ਗਏ ਨੇ। ਜਬੈ ਨਿਸ਼ਾਨੀ ਪਿਤ ਨਿਰਖਾਏ, ਜਦੋਂ ਪਿਤਾ ਜੀ ਦੀ ਨਿਸ਼ਾਨੀ ਵੇਖੀ ਮਹਾਰਾਜ 6ਵੇਂ ਪਾਤਸ਼ਾਹ ਜੀ ਦੀ, ਬੀਬੀ ਬੀਰੋ ਨੇ ਉੱਤਰ ਅਗਾਰ ਕੇ ਵਾਰ ਬਿਲਾਏ, ਉੱਤਰੀ ਹੈ ਅੰਦਰੋਂ ਅਤੇ ਬਾਹਰ ਦਰਵਾਜ਼ਾ ਖੋਲ੍ਹ ਕੇ ਬਾਹਰ ਆ ਗਈ ਹੈ। ਤਬ ਚੜ੍ਹਾਏ ਚਾਲੇ ਜੁਗਬੀਰ, ਦੋਵੇਂ ਸੂਰਮੇ ਬੀਬੀ ਬੀਰੋ ਨੂੰ ਘੋੜੇ 'ਤੇ ਚੜ੍ਹਾ ਕੇ ਭਾਈ ਸੰਘਾ ਪੁਰੋਹਿਤ ਨੇ ਬੀਬੀ ਬੀਰੋ ਨੂੰ ਆਪਣੇ ਘੋੜੇ 'ਤੇ ਬਿਠਾ ਲਿਆ ਅਤੇ ਭਾਈ ਬਾਬਕ ਜੀ ਬੰਦੂਕ ਕੱਸ ਕੇ ਪਿੱਛੇ ਤੁਰ ਪਏ ਨੇ। ਸਨੈ ਸਨੈ ਹੈ ਕੀ ਗਤ ਧੀਰ, ਘੋੜੇ ਨੂੰ ਹੌਲੇ ਹੌਲੇ ਚਲਾਉਂਦੇ ਨੇ ਤਾਂ ਕਿ ਦੁਸ਼ਮਣ ਨੂੰ ਸ਼ੱਕ ਨਾ ਹੋਵੇ। ਸੈਨਾ ਆਗੈ ਮੁਗਲ ਪਠਾਨੀ, ਅਗਲੇ ਪਾਸੇ ਮੁਗਲਾਂ ਦੇ ਪਠਾਣਾਂ ਦੀ ਫੌਜ ਖਿਲਰੀ ਹੋਈ ਹੈ ਸਾਰੇ ਪਾਸੇ। ਇਹ ਤਾਂ ਉੱਥੇ ਫਿਰਤ ਮਨੋਹ ਬਵਰਾਨੀ, ਅਤੇ ਫੌਜ ਪਾਗਲ ਹੋਈ ਫਿਰਦੀ ਹੈ, ਬੋਰੀ ਹੋਈ ਫਿਰਦੀ ਹੈ, ਇੱਧਰ ਉੱਧਰ ਕਮਲੇ ਹੋਏ ਫਿਰਦੇ ਨੇ ਤੁਰਕਾਂ ਦੇ ਸਿਪਾਹੀ। ਆਏ ਸੁਦਾ ਸਰ ਤੱਟ ਲੱਗ ਫਿਰੇ, ਕਹਿੰਦੇ ਤੁਰਕਾਂ ਦੀ ਫੌਜ ਸ੍ਰੀ ਦਰਬਾਰ ਸਾਹਿਬ ਸਰੋਵਰ ਦੇ ਕਿਨਾਰੇ ਤੱਕ ਫਿਰਦੀ ਹੈ। ਫਤਿਹ ਜਾਨ ਮਨ ਆਨੰਦ ਭਰੇ, ਖੁਸ਼ ਵੀ ਹਨ ਵੀ ਚਲੋ ਗੁਰੂ ਚਲਾ ਗਿਆ ਅਤੇ ਸਾਡੀ ਜਿੱਤ ਹੋ ਗਈ ਹੈ। ਪੌਰ ਦਰਸ਼ਨੀ ਘੋੜਾ ਖਰਿਓ, ਸਾਧ ਸੰਗਤ ਜੀ ਦਰਸ਼ਨੀ ਦਿਓਡੀ ਦੇ ਲਾਗੇ ਘੋੜਾ ਖੜਾ ਕੀਤਾ, ਉਤਰਿਓ ਮੁਗਲ ਬੀਰ ਤਹਿ ਥਿਰਿਓ, ਇੱਕ ਮੁਗਲ ਘੋੜੇ ਤੋਂ ਉੱਤਰ ਪਿਆ ਦਰਸ਼ਨੀ ਦਿਓਡੀ ਦੇ ਲਾਗੇ, ਸ੍ਰੀ ਅਕਾਲ ਤਖ਼ਤ ਸਾਹਿਬ ਦੇ ਸਾਹਮਣੇ ਇੱਕ ਮੁਗਲ ਘੋੜੇ ਤੋਂ ਉਤਰਿਆ ਖੜਾ ਹੈ ਬਰਛਾ ਫੜ ਕੇ। ਇਹ ਦੋਨੋਂ ਆਵਤ ਤਿਸ ਜਾਨੇ, ਇਧਰੋਂ ਭਾਈ ਬਾਬਕ ਅਤੇ ਭਾਈ ਸੰਘਾ ਘੋੜੇ 'ਤੇ ਆ ਰਹੇ ਨੇ।
है पग तर तर शब्द उठाने। जदों घोड़े तुरदे ने तां दे पौड़ धरती ते वजदे ने, आवाज तां आउंदी है भावे रात है, पता लगा मुगल नूं भी कोई बंदे आ रहे ने घोड़ सवार। चमक मुगल तब तोमर गहियो, उस मुगल ने अपना बरछा संभाल लिया। अहो कौन तुम बल पर कहियो, ते उच्ची आवाज विच गरज के मुगल बोलिया कौन हो तुसी। बड़ी गरज के उन्हें आवाज दी, ललकारा मारिया। बावक भन्यो अपने भाई, ते बावक कहन लगा अपने भाई हां तुहाडे ही हां असीं, तुहाडे ही बंदे हां। हांजी तेरे रहो रखो तकराई, तगड़े रहो तकड़ाई रखो पहरा रखो, आपां भी गुरु नूं लभदे फिरदे आ कहिंदे। हांजी खोजत गुर को बिचरत सारे, असीं भी लभदे फिरदे आ गुरु हरगोबिंद नूं, तुसीं इत्थे खड़े रहो। तुमने अबलो नहीं निहारे, भाई बाबा कहिंदा तुसीं गुरु देखिया तां नहीं किते अजे तक, असीं भी देखदे आ जे तुहानूं पता लगे ते दस्सिया जे। इम कह चले जात अगवाए, इस तरह कह के श्री अकाल तख्त साहब दे अगों दी लंघ गए। मुगल बरोबर को जब आए, जदों मुगल दे बराबर दे कोलों दी लंघन लगे। चरियो खरो सायुध सवधाना, वो बरछा फड़ के खड़ा सी। तब सिंगे मन ऐसे जाना, भाई सिंगे परोत दे मन च इउं आ गई गल। चमू इहा लग पसरी सारे, के दुश्मन दी फौज चारे पासे पसर गई, इथों तक आ गई हरिमंदर साहब तक फौज आ गई है। होए ना अस फिर पर है अगारे, ऐसा ना होवे भी इत्थे लड़ाई साडी मुकाबला ना हो जावे। औचक है कि बाग उचाई, भाई संगे परोत ने अचानक अपने घोड़े दी बाग उठाई, घोड़ा थोड़ा तेज कर लिया। करियो तेज कुछ चलियो पलाई, जदों घोड़ा तेज होके दौड़िया। बीबी के पग भूखन छनके, बीबी बीरो दे पैरां दीआं झांजरां छणक पईआं। जदों पैरां दी चांदी दी झांजरां दी छनकाट होई, चलत बेग ते मिल मिल ठनके, कहिंदे ओह जदों आवाज आई ते तुरकां नूं शक पै गया भी इह तां कोई जनाना सवारी जा रही है। हांजी तिनको शब्द मुगल सो सुन के, उस मुगल ने जदों झांजरां दी ओह छनकाट सुनी है, रौरा करियो ऊच बच भनके, उहने आवाज दित्ती रौला पा दित्ता। आप होताए सुपट हम संगी, ओ भाई अपने बंदे ओ भी आओ दौड़ के आओ, किते गुरु का परिवार जा रहा फड़ लईए घेर लईए। होए सुचेत बन तेज तरंगी, घोड़े तेज करो ये तो निकल चले अपने विच्चों दी निकल दे, गुरु दा कबीला जा रहा है। दुश्मन विच ते जात पलाए, दुश्मन साडे विच्चों दी लंघदा जा रहा सानू धोखा दे के। गुरु कबीले लेत लंघाए, गुरु अपना कबीला लंघा के ले जा रहे ने। रोको जे लेनो है बाज, जे अपना बादशाह दा बाज लेना तां पहलां गुरु नूं रोको, दा कबीला रोको किते निकल ना जान। नत मिल जाए है अपन समाज, नहीं ते दौड़ के अपने अपनी फौज चले जाणगे फिर सानू नहीं लभणगे। एव पुकारत मूर्ख मानी, जदों इस मूर्ख ने एदां उच्ची आवाज देनी शुरू कीती रौला पाया। है को प्रेरित भा अगवानी, ते अपना घोड़ा भी उहने तेज कीता, घोड़े ते चढ़ के संघे दे पिछे दौड़िया। जान ना दियो दुबेला तोही, कहन लगा दुबेले घोड़े वालिया मैं तेनू जान नहीं देना। दुबेला होंदा जे दो सवारियां होण, एक दा संगा परोत घोड़े ते बैठा ते नाल बीबी बीरो बैठी, घोड़े ते भार ज्यादा है, इस करके कहिंदे भी तेनू मैं जान नहीं देना। हांजी उत्तर छोर अब सुटबो होही, मैं तेनू इत्थे रोकांगा दौड़ नहीं देंगा। तीखन तोमर हाथ उभारा, साध संगत जी उस मुगल ने बड़ा जंगी बरछा उभारिया मारन वास्ते भाई संगे वाल। करत नेर चाहस तब मारा, ओ घोड़ा दे घोड़ा दौड़ा के नेड़े आ के मारना चाहुंदा सी। निज तो रंग को हथ कर चाबक, उहने अपना घोड़ा तेज कीता चाबक मार के भी संगे दे बराबर हो जावां। सिंगे कहियो पिखै क्या बाबक, ते भाई संगा बोलिया भाई बाबक जी की देखदे हुण, हुण की देखदे हो, छेती करो। हांजी आवत दुष्ट चलियो मम ओरा, आ दुष्ट मेरे वाल आ रहा बरछा लेके। मेरो अह दुबेला घोड़ा, मेरा घोड़ा दुबेला, मैं घोड़ा सांभा के लड़ाई करा, तुसी तगड़े होवो। तुपक ताप तेह धरत
कर तीर। भाई बाबक ने अपनी बंदूक पहला ही कसी हुई सी, तैयार की हुई सी हाथ दे उत्ते। हथोरेदार डिड होया कर वीर, कहन लगे मारो गोली इनू जेड़ा मेरे वाल वध्या हुंदा। इसको मार निवारण करिए है, इनू मार के गोली सुट्टो थले। अपन अपने निकट निहरिए है, होर नहीं कोई आपां इनू मारिए ते निकल चलिए। सुन बाबक तब त्यार तुफंग, भाई बाबक ने बंदूक पहला ही कसी सी। लख्यो चलत है खरके संग, कहंदे उहने बंदूक जदों पैर दे घोड़िया दे पौड वेखे ना मुगल दे, उत्थों आवाज अंदाजा ला लिया भी इत्थे एक बंदा जा रहा है। उहदे पैरां दी जिहड़ी घोड़े दे पैरां दी तुरक दे मुगल दे घोड़े दी पौड सी ना, ਉਥੋਂ ਅੰਦਾਜ਼ਾ ਲਾਇਆ ਵੀ ਨਿਸ਼ਾਨਾ ਉੱਥੇ ਲੱਗੇਗਾ। ਹਾਂਜੀ, ਘਨੇ ਤੇ ਮਰ ਤੇ ਦਿਖ ਹੈ ਥੋੜਾ, ਦਿਸਦਾ ਘੱਟ ਸੀਗਾ, ਹਨੇਰਾ ਸੀ ਨਾ, ਸਵੇਰ ਦਾ ਟਾਈਮ ਸੀ। ਤਉ ਸ਼ਬਦ ਕੀ ਔਰ ਸੋ ਜੋਰਾ, ਜਿੱਧਰੋਂ ਸਾਧ ਸੰਗਤ ਜੀ ਉਹ ਘੋੜਿਆ ਆ ਰਿਹਾ ਸੀਗਾ ਪਿੱਛੇ ਪਿੱਛੇ ਦੌੜਿਆ, ਉਧਰ ਭਾਈ ਬਾਬਕ ਨੇ ਬੰਦੂਕ ਸਿੱਧੀ ਕਰਕੇ ਹੈ ਕੁਦਾਏ ਕਰ ਨਿਕਟ ਪਹੁੰਚ, ਉਹ ਮੁਗਲ ਬਹੁਤ ਨੇੜੇ ਆ ਗਿਆ ਘੋੜਾ ਕੁਦਾ ਕੇ। ਖਰੋ ਹੋ ਅਬ ਰਹਿ ਨਾ ਸੂਚਾ, ਤੇ ਭਾਈ ਬਾਬਕ ਗਰਜ ਕੇ ਬੋਲਿਆ ਖੜਾ ਰਹਿ ਫਿਰ ਤੂੰ ਸੁੱਕਾ ਨਹੀਂ ਜਾਏਗਾ। ਸੁਣ ਸਨਮੁਖ ਨੇਜਾ ਕਰ ਆਇਓ, ਉਹ ਬਰਛਾ ਲੈ ਕੇ ਬਾਬਕ ਵੱਲ ਵਧਿਆ। ਨਿਕਟ ਹੋਏ ਕਰ ਚਹਿਤ ਚਲਾਇਓ, ਉਹ ਨੇੜੇ ਆ ਕੇ ਬਰਛਾ ਮਾਰਨਾ ਚਾਹੁੰਦਾ ਸੀ। ਤਬ ਬਾਬਕ ਨੇ ਡੰਬ ਪਲੀਤਾ, ਤਾਂ ਭਾਈ ਬਾਬਕ ਨੇ ਪਲੀਤਾ ਡੰਬ ਦਿੱਤਾ ਯਾਨੀ ਗੋਲੀ ਚਲਾ ਦਿੱਤੀ। ਹਤਿਓ ਦੁਸ਼ਟ ਕੇ ਹੋਏ ਅਬ ਨਿਬਰਿਆ, ਕਹਿੰਦੇ ਦੁਸ਼ਮਣ ਦੇ ਛਾਤੀ ਚ ਮਾਰਿਆ ਜ਼ੋਰ ਨਾ ਕੱਸ ਕੇ ਗੋਲੀ ਮਾਰੀ। ਲੱਗੀ ਦੋ ਗੁਲਕਾ ਛੁੱਟ ਕਰ ਛਾਤੀ, ਕਹਿੰਦੇ ਦੁਸ਼ਮਣ ਦੀ ਛਾਤੀ ਚ ਗੋਲੀ ਵੱਜੀ ਕੱਸ ਕੇ। ਹੈ ਤੇ ਉਛਰਿਓ ਧਰਾ ਪਾਤੀ, ਕਹਿੰਦੇ ਮੈਂ ਘੋੜੇ ਤੋਂ ਉਛਲ ਕੇ ਥੱਲੇ ਡਿੱਗਾ। ਮਨੋ ਮਤੰਗ ਸ਼ੇਰ ਨੇ ਮਾਰਾ, ਮਾਨੋ ਸ਼ੇਰ ਨੇ ਹਾਥੀ ਮਾਰ ਲਿਆ ਹੋਵੇ। ਕਿਦੋਂ ਗਾਜ ਤੇ ਗਿਰਿਓ ਮੁਨਾਰਾ, ਕਹਿੰਦੇ ਮਾਨੋ ਬਿਜਲੀ ਨਾਲ ਮੁਨਾਰਾ ਡਿੱਗਾ, ਧੜਮ ਕਰਕੇ ਥੱਲੇ ਮੁਗਲ ਡਿੱਗਾ। ਕੈਸ ਮੂਲ ਵਿੱਚ ਬਾਯੂ ਡਾਰਾ, ਕਹਿੰਦੇ ਸਣੇ ਦਰਖਤ ਹਵਾ ਦੇ ਨਾਲ ਜੜੋਂ ਪੁੱਟਿਆ ਗਿਆ ਹੋਵੇ, ਓ ਡਿੱਗਾ ਧੜਮ ਕਰਕੇ। ਰਹਿਓ ਰੁਦਰ ਬਹਿਓ ਰੁਦਰ ਘਾਇ ਸੋ ਭਵਕਾਰਾ। ਸਾਧ ਸੰਗਤ ਜੀ ਇੱਥੇ ਹੀ ਸਮਾਪਤੀ ਹੈ, ਕੱਲ੍ਹ ਨੂੰ ਕਥਾ ਸਰਵਣ ਕਰਾਂਗੇ। ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਨ, ਅੱਜ ਨਾਮ ਸਿਮਰਨ ਦਾ ਦਿਹਾੜਾ ਹੈ, ਮੰਗਲਵਾਰ ਆਓ ਨਾਮ ਸਿਮਰਨ ਨਾਲ ਜੁੜੀਏ, ਜੀਵਨ ਸਫਲਾ ਬਣਾਈਏ। ਹੇ ਗੋਬਿੰਦ ਹੇ ਗੋਪਾਲ।